ਉਹਦੀ ਸਾਰੀ ਜ਼ਿੰਦਗੀ ਪੜ੍ਹਾਈ 'ਚ ਨਿਕਲ ਜਾਂਦੀ ਹੈ ਅਤੇ ਫਿਰ ਕੁਛ ਦੋ ਕੌਮੀ ਦੇ ਬੰਦੇ ਉਹਨੂੰ ਆ ਕੇ ਮਾਂ ਪਿਓ ਦੇ ਹੱਥਾਂ 'ਚ ਖੋ ਕੇ ਲੈ ਜਾਂਦੇ ਆ। ਕਿੰਨਾ ਜਰਨਾ ਔਖਾ ਹੈ, ਮੇਰੀਆਂ ਤਾਂ ਵੱਧ ਦਵਾਵਾਂ ਹੀ ਦੇ ਸਕਦੀ ਹਾਂ ਮੈਂ, ਇਹਨਾਂ ਲੋਕਾਂ ਨੂੰ ਹੋਰ ਮੈਂ ਕੁਛ ਨਹੀਂ ਕਰ ਸਕਦੀ। ਹੁਣ ਜੀ ਤਾਂ ਕਰਦਾ ਕਦੇ ਕਦੇ ਵੀ ਜਦੋਂ ਮੈਂ ਆਪਦੇ ਬੱਚੇ ਦੀ ਮੇਰਾ ਯਾਦ ਆਉਂਦਾ ਪਲ ਪਲ, ਮੇਰੀ ਯਾਦ ਮੇਰੇ ਮੁੰਡਿਆਂ ਤੱਕ ਖੜ ਦਓ ਤਾਂ ਮੇਰਾ ਇੰਝ ਕਰਦਾ ਮੈਂ ਬਾਗੀ ਹੋ ਜਾਂ, ਮੈਂ ਇਕੱਲੇ ਇਕੱਲੇ ਨੂੰ ਠੋਕਦਾ, ਪਰ ਮੇਰੇ ਕੋਲ ਕੁਛ ਹੈ ਨਹੀਂ ਵੀ ਮੈਂ ਇਹਨਾਂ ਸਰਕਾਰਾਂ ਨੂੰ ਪੁੱਛਦੀ ਹਾਂ, ਮੈਂ ਇਹਨਾਂ ਨੂੰ ਪ੍ਰਸ਼ਾਸਨ ਨੂੰ ਪੁੱਛਦੀ ਹਾਂ, ਸਾਡੇ ਸਬਰ ਦਾ ਇਮਤਿਹਾਨ ਹੋਰ ਕਿੰਨਾ ਕੁ ਲਾਉਂਗੇ। ਕਿਸੇ ਨੇ ਹਾਲ ਤੱਕ ਕੁਛ ਨਹੀਂ ਕਿਹਾ, ਸਾਡੀ ਪੈਸਿਆਂ ਨਾਲ ਜ਼ਿੰਦਗੀ ਨਹੀਂ ਨਿਕਲਦੀ। ਜੇ ਕਹਿ ਦੇਣਗੇ ਵੀ 2 ਕਰੋੜ ਉਹਨੂੰ ਦੇਤਾ, ਕਰੋੜ ਉਹਨੂੰ ਦੇਤਾ, ਚੱਲ ਸਾਡੀ ਤਾਂ ਸਾਡੀ ਦੁੱਖ ਦੀ ਕਮਾਈ ਸਾਡੇ ਕੋਲ ਬਥੇਰੀ ਹੈ, ਪੈਸੇ ਅਸੀਂ ਅੱਗ ਨਹੀਂ ਲਾਉਣੇ, ਅਸੀਂ ਖਾਣੇ ਨਹੀਂ ਪੈਸੇ। ਪਰ ਸਾਡੀ ਚੁੱਪ ਨੂੰ ਸਾਡੀ ਕਮਜ਼ੋਰੀ ਨਾ ਸਮਝਿਓ। ਸਮਾਂ ਪੈਣ 'ਤੇ ਜੋ ਕੁਛ ਹੋਇਆ, ਮੈਂ ਤਾਂ ਕਰੂੰਗੀ, ਹੋਰ ਕੋਈ ਕੁਛ ਕਰੇ ਨਾ, ਮੈਂ ਤਾਂ ਨਿਕਲੂੰਗੀ। ਮਨਾਂ ਨੂੰ ਪੁੱਛਣਾ ਚਾਹੁੰਦੀ ਹਾਂ, ਜਿਹੜੇ ਕਹਿੰਦੇ ਸੀ ਮੈਨੂੰ 20 ਦਿਨ ਦਿਓ, ਮੈਂ 20 ਦਿਨਾਂ ਦੇ ਵਿੱਚ ਐਂ ਕਰ ਦੂੰ, ਮੈਂ ਐਂ ਕਰ ਦੂੰ, ਕੁਛ ਨਹੀਂ ਹੋ ਸਕਿਆ ਹਜੇ। 9 ਮਹੀਨੇ ਹੋ ਗਏ, ਹੋ ਜਾਣਗੇ, ਅੱਜ 8 ਹੋ ਗਏ, 9 ਲੱਗ ਜੂਗਾ। ਇੱਕ ਛੋਟੇ ਬੱਚੇ ਨੂੰ ਜਵਾਨ ਕਰਦੇ ਕਰਦੇ ਨੂੰ, ਪਹਿਲਾਂ ਜਵਾਨ ਕਰਦੇ ਆ ਉਹਨੂੰ, ਫਿਰ ਉਹਨੂੰ ਪੜ੍ਹਨ ਲਾਉਂਦੇ ਆ, ਉਹਦੀ ਸਾਰੀ ਜ਼ਿੰਦਗੀ ਪੜ੍ਹਾਈ 'ਚ ਨਿਕਲ ਜਾਂਦੀ ਹੈ ਅਤੇ ਫਿਰ ਕੁਛ ਦੋ ਕੌਮੀ ਦੇ ਬੰਦੇ ਉਹਨੂੰ ਆ ਕੇ ਮਾਂ ਪਿਓ ਦੇ ਹੱਥਾਂ 'ਚ ਖੋ ਕੇ ਲੈ ਜਾਂਦੇ ਆ। ਕਿੰਨਾ ਜਰਨਾ ਔਖਾ ਹੈ, ਮੇਰੀਆਂ ਤਾਂ ਵੱਧ ਦਵਾਵਾਂ ਹੀ ਦੇ ਸਕਦੀ ਹਾਂ, ਮੈਂ ਇਹਨਾਂ ਲੋਕਾਂ ਨੂੰ ਹੋਰ ਮੈਂ ਕੁਛ ਨਹੀਂ ਕਰ ਸਕਦੀ। ਸਾਡੇ ਤਲਵੰਡੀ ਸਾਹਿਬ ਡਾਕਟਰ ਬਣਨਾ, ਮਾਂ ਪਿਓ ਦੀ ਜ਼ਿੰਦਗੀ ਖਤਮ ਪਹਿਲਾਂ ਵੀ ਅਸੀਂ ਆਪਣੇ ਬੱਚੇ ਨੂੰ ਡਾਕਟਰ ਬਣਾਵਾਂਗੇ। ਬੱਚਾ ਡਾਕਟਰ ਬਣਦਾ ਬਣਦਾ ਬੜਾ ਹੋ ਜਾਂਦਾ, ਇੱਕ ਦੋ ਪੈਸੇ ਦਾ ਬੰਦਾ ਆ ਕੇ ਉਹਨੂੰ ਉਹਦੇ ਹੋਸਪਿਟਲ 'ਚ ਆ ਕੇ ਗੋਲੀ ਮਾਰ ਜਾਂਦਾ ਵੀ ਸਾਡਾ ਕਾਨੂੰਨ ਕਿੱਥੇ ਹੈ। ਹੁਣ ਜੀ ਤਾਂ ਕਰਦਾ ਕਦੇ ਕਦੇ ਵੀ ਜਦੋਂ ਮੈਂ ਆਪਦੇ ਬੱਚੇ ਦੀ ਮੇਰਾ ਯਾਦ ਆਉਂਦਾ ਪਲ ਪਲ, ਮੇਰੀ ਯਾਦ ਮੇਰੇ ਮੁੰਡਿਆਂ ਤੱਕ ਖੜ ਦਓ ਤਾਂ ਮੇਰਾ ਇੰਝ ਕਰਦਾ ਮੈਂ ਬਾਗੀ ਹੋ ਜਾਂ, ਮੈਂ ਇਕੱਲੇ ਇਕੱਲੇ ਨੂੰ ਠੋਕਦਾ, ਪਰ ਮੇਰੇ ਕੋਲ ਕੁਛ ਹੈ ਨਹੀਂ ਵੀ ਮੈਂ ਇਹਨਾਂ ਸਰਕਾਰਾਂ ਨੂੰ ਪੁੱਛਦੀ ਹਾਂ, ਮੈਂ ਇਹਨਾਂ ਨੂੰ ਪ੍ਰਸ਼ਾਸਨ ਨੂੰ ਪੁੱਛਦੀ ਹਾਂ, ਸਾਡੇ ਸਬਰ ਦਾ ਇਮਤਿਹਾਨ ਹੋਰ ਕਿੰਨਾ ਕੁ ਲਾਉਂਗੇ। ਸਾਡੇ ਪੁਲਿਸ ਵਾਲਾ ਮੁੰਡਾ ਮਰਿਆ, ਉਹਦਾ ਦਾਦਾ ਤੇ ਉਹਦੀ ਮੰਮੀ ਪਿੱਛੇ ਨੇ, ਉਹਨਾਂ ਦਾ ਬੇੜਾ ਗਰਕ ਕਰਕੇ ਤੁਰ ਗਏ ਲੋਕ। ਕਿਸੇ ਨੇ ਹਾਲ ਤੱਕ ਕੁਛ ਨਹੀਂ ਕਿਹਾ, ਸਾਡੀ ਪੈਸਿਆਂ ਨਾਲ ਜ਼ਿੰਦਗੀ ਨਹੀਂ ਨਿਕਲਦੀ। ਜੇ ਕਹਿ ਦੇਣਗੇ ਵੀ 2 ਕਰੋੜ ਉਹਨੂੰ ਦੇਤਾ, ਕਰੋੜ ਉਹਨੂੰ ਦੇਤਾ, ਚੱਲ ਸਾਡੀ ਤਾਂ ਸਾਡੀ ਦੁੱਖ ਦੀ ਕਮਾਈ ਸਾਡੇ ਕੋਲ ਬਥੇਰੀ ਹੈ, ਪੈਸੇ ਅਸੀਂ ਅੱਗ ਨਹੀਂ ਲਾਉਣੇ, ਅਸੀਂ ਖਾਣੇ ਨਹੀਂ ਪੈਸੇ, ਅਸੀਂ ਇਨਸਾਫ ਮੰਗਦੇ ਵੀ ਸਾਡੇ ਬੱਚੇ ਕਿੰਨਾ ਚਿਰ ਮਰਦੇ ਰਹਿਣਗੇ, ਤਾਂ ਕਿੱਥੇ ਨੇ ਇਹ ਸ਼ਾਸਕ। ਮਨਾਂ ਨੂੰ ਪੁੱਛਣਾ ਚਾਹੁੰਦੀ ਹਾਂ, ਜਿਹੜੇ ਕਹਿੰਦੇ ਸੀ ਮੈਨੂੰ 20 ਦਿਨ ਦਿਓ, ਮੈਂ 20 ਦਿਨਾਂ ਦੇ ਵਿੱਚ ਐਂ ਕਰ ਦੂੰ, ਮੈਂ ਐਂ ਕਰ ਦੂੰ, ਕੁਛ ਨਹੀਂ ਹੋ ਸਕਿਆ ਹਜੇ। 9 ਮਹੀਨੇ ਹੋ ਗਏ, ਹੋ ਜਾਣਗੇ, ਅੱਜ 8 ਹੋ ਗਏ, 9 ਲੱਗ ਜੂਗਾ। ਪਰ ਸਾਡੀ ਚੁੱਪ ਨੂੰ ਸਾਡੀ ਕਮਜ਼ੋਰੀ ਨਾ ਸਮਝਿਓ। ਸਮਾਂ ਪੈਣ 'ਤੇ ਜੋ ਕੁਛ ਹੋਇਆ, ਮੈਂ ਤਾਂ ਕਰੂੰਗੀ, ਹੋਰ ਕੋਈ ਕੁਛ ਕਰੇ ਨਾ, ਮੈਂ ਤਾਂ ਨਿਕਲੂੰਗੀ। ਹੁਣ ਮੈਂ ਤੁਹਾਡੇ ਕੋਲੋਂ ਪੁੱਛਦੀ ਹਾਂ, ਜਿਹੜੇ ਮੇਰੇ ਬੱਚੇ ਜਾਂ ਮੇਰੇ ਭੈਣ ਭਰਾ ਫੇਸਬੁੱਕਾਂ 'ਤੇ ਕਹਿੰਦੇ ਨੇ ਵੀ ਸਿਆਸਤ ਦੇ ਮਾਰੇ ਫਿਰਦੇ ਨੇ, ਦੱਸੋ ਵੀ ਕਿਹਦੇ ਕੋਲ ਜਾ ਕੇ ਅਸੀਂ ਇਨਸਾਫ ਮੰਗਣਾ, ਉਹ ਮੈਨੂੰ ਦੱਸਣ ਵੀ ਮੈਂ ਉੱਥੇ ਵਗ ਜੂੰਗੀ ਜਿੱਥੇ ਉਹ ਚਾਹੁੰਦੇ ਆ। ਪਰ ਮੈਨੂੰ ਤਾਂ ਇਨਸਾਫ ਚਾਹੀਦਾ, ਸਿਰਫ ਜਿਹਦਾ ਘਰ ਉੱਜੜਦਾ ਉਹਨੂੰ ਪਤਾ ਹੁੰਦਾ, ਜਿਹਨੇ ਬੋਲਣਾ ਹੁੰਦਾ ਉਹ ਤਾਂ ਬੋਲਦੇ ਰਹਿੰਦਾ, ਮੈਨੂੰ ਕੋਈ ਪਰਵਾਹ ਨਹੀਂ। ਅੱਜ ਵੀ ਮੈਨੂੰ ਲੋਕ ਬਥੇਰਾ ਕੁਛ ਕਹਿਣਗੇ, ਮੈਂ ਇਹਨਾਂ ਗੱਲਾਂ ਦੀ ਕੋਈ ਪਰਵਾਹ ਨਹੀਂ ਕਰਦੀ, ਅਤੇ ਪਰ ਇਨਸਾਫ ਲਈ ਮੈਂ ਲੜਦੀ ਰਹੂੰਗੀ, ਤੁਹਾਡਾ ਸਾਥ ਦੀ ਮੈਨੂੰ ਲੋੜ ਹੈ, ਉਹ ਮਿਲ ਰਿਹਾ ਮੈਨੂੰ। ਤੁਸੀਂ ਕਿਸੇ ਮੌਸਮ ਦੀ ਪਰਵਾਹ ਵੀ ਨਾ ਕਰਦੇ ਹੋਏ ਤੁਸੀਂ ਹਰ ਸੰਡੇ ਆ ਰਹੇ ਹੋ, ਪਿਛਲੇ ਵਾਰ ਵੀ ਵਿਚਾਰੇ ਬਹੁਤ ਆ ਕੇ ਮੁੜੇ, ਮੈਂ ਸੌਰੀ ਫੀਲ ਕਰਦੀ ਹਾਂ। ਉਹ ਤਾਂ ਵਿਚਾਰੇ ਹੁਣ ਦਿਮਾਗ 'ਤੇ ਲੋੜ ਹੀ ਪਾ ਸਕਦੇ ਨੇ, ਦੂਜੀ ਵਾਰ ਸਟੰਟ ਪੈ ਗਏ ਦੁਬਾਰੇ। ਹੁਣ ਉਹ ਸੋਚੀ ਜਾਂਦੇ ਨੇ ਵੀ ਇਨਸਾਫ ਵੀ ਨਹੀਂ ਮਿਲ ਰਿਹਾ, ਘਰ ਵੀ ਉਜੜ ਗਿਆ, ਮੈਂ ਵੀ ਨਹੀਂ ਕੁਛ ਕਰ ਸਕਦਾ, ਅਤੇ ਪਹਿਲਾਂ ਤਿੰਨ ਪਹਿਲਾਂ ਹੋਏ ਸੀ 2 ਮੁੰਡੇ। ਜਿਹੜਾ ਕੋਈ ਸੱਚ ਬੋਲਦਾ ਹੈ ਸੱਚ ਨੂੰ ਦਬਾਇਆ ਜਾਂਦਾ ਹੈ। ਹੁਣ ਅਨਮੋਲ ਕਵਾਤਰਾ ਬੇਟਾ ਹੈ, ਉਹਦੇ ਵਿੱਚ ਵੀ ਗਰਮ ਖੂਨ ਹੈ, ਉਹ ਵੀ ਸੱਚੀਆਂ ਗੱਲਾਂ ਕਹਿ ਦਿੰਦਾ, ਮੈਂ ਉਹਨੂੰ ਵੀ ਕਹਿਣਾ ਚਾਹੂੰਗੀ ਵੀ ਪੁੱਤ ਇੰਨਾ ਸੱਚ ਨਾ ਬੋਲੀ,
क्योंकि इतों के जोड़े शासक लोग है उन्होंने यह सच बर्दाश्त नहीं होंगे। उन्हें कहा भी भारत जोड़ो यात्रा में जो किसी का घर जुड़ता हो क्या उसे मैंने जाने की कोई दिक्कत नहीं। असं भी इस करके गए भी जो सा भारत जुड़े साडा बच्चा भी कुछ चाहता सी इधर आया पर इन्हों मंजूर नहीं सी। चलो वो पिछे हटाता कोई गल नहीं नाम तो होर उच्चा हो जड़ा सानू तो जो घाटा पै पैया सोनू भी बहुत ज्यादा घाटा पैया।